प्यारे विद्यार्थियों सत श्री अकाल। उम्मीद है तुहाडा NTSC दा पेपर 2020 दा बहुत चंगा होया होवेगा ते हुण तुहाडे मन विच इस दे आंसर जानने की उत्सुकता होवेगी। बच्चों आपां इस वीडियो विच इह पूरा पेपर हल करांगे। तो बच्चों सब तो पहला आपां मेंटल एबिलिटी दे जो प्रश्न जो पेपर विच आए हैं उन्हां देखदे हां प्रश्नों के उत्तर की सन तां जो तुहानूं अपने अंकों का सही पता लग सके। जे तुसीं पेपर से गलती की है तो तुहानूं ओह ही पता लग सके कि तुसीं इस प्रश्न विच की गलती की है। बच्चों असीं देखते हाँ पहला असीं मैंटरबिलिटी भाग किस तरह हल करना है। तो बच्चों इहदे विच साडे कोले जो पहला प्रश्न सी उहदे विच साडे कोल असीं 1 तों लैके 8 तक जो प्रश्न सन उहदे विच असीं अंकां दी लड़ी जाने कि सीरीज वाले प्रश्नों नूं हल करना सी। तो बच्चों असीं देखते हाँ भी जो साडे कोल पहला प्रश्न सीगा 65 64 60 51 35 इस प्रश्न का सही उत्तर की है। तो बच्चों इसका आंसर सीगा ऑप्शन नंबर 2 क्योंकि बच्चों इतने असी 1 घटाया है, इतने असी 4 घटाया है, इतने असी 9 घटाया है, इतने साडे कोल 16 घटाया है। तो बच्चों देखो 1 का स्केयर 2 का स्केयर 3 का स्केयर 4 का स्केयर जाने कि अगे 5 का स्केयर 25 घटाना है। 35 विचों 25 घटावे तो साडे कोल 10 आंसर इसका उत्तर सही सी। अगे बच्चों दूसरे प्रश्न का की उत्तर सही सी। तो बच्चों दूसरे का प्रश्न जो उत्तर सीगा वो साडे कोल सी ऑप्शन नंबर 3 481। बच्चों इहदे विच वी की सीगा वी साडे कोल जो इस तरह 16 गए 16 किवें बणे आ 5 नूं पहलां असीं 3 नाल मल्टीप्लाई कीता है 5 3 15 प्लस 1 16 इस तरह असीं 16 नूं 3 नाल मल्टीप्लाई कीता है 16 3 48 उहदे विच प्लस 3 जोड़े है इस तरह दे 51 नूं असीं 3 नाल मल्टीप्लाई करके 5 जोड़े है उस तरह बाद असीं 158 नूं 3 नाल मल्टीप्लाई करके 7 जोड़े है। तो बच्चों जो आपां इस तरह इस विच इसनूं 158 नूं असीं 3 नाल मल्टीप्लाई करांगे ते उहदे विच 7 जोड़ांगे तां साडे कोल 481 इसदा उत्तर आवेगा। हुण बच्चों असीं देखदे हां तीसरे प्रश्न। तो बच्चों इहदे विच की है ये आपां देखदे हां। बच्चों इसका जो उत्तर सीगा सब तो पहला वह सी ऑप्शन नंबर 3। बच्चों इहदे विच की है देखो सीरीज है साडे कोल अलग अलग सीरीज है 2 4 6 8 लेकिन इस सीरीज अगे 10 आएगी लेकिन असीं दसना भी ऐसे आंसर कि आंसर किन्ना आएगा 1 3 5। तो बच्चे इतने किन्ना आना चाहिए सीगा 7 इस करके ऑप्शन नंबर 3 इस प्रश्न का सही उत्तर सी। हुण बच्चों अगे आपां देखते हाँ प्रश्न नंबर 4 का किहड़ा ऑप्शन सही सी। तो बच्चों इसका जो उत्तर सीगा वह सीगा ऑप्शन नंबर 3 226। तो बच्चे देखो ये की है साडे कोल ये 1 है अगे साडे कोले 2 है फिर साडे कोले 10 है फिर 37 है फिर 101 है ये आपां देखदे हां भी ये साडे कोले किस तरह आया। हो चुकी है देखो ये साडे कोल 1 है इत्थे असीं 1 दी क्यू दे विच 1 जोड़िया है तां साडे कोले 2 बन गया है फिर असीं 2 दी जिहड़ा क्यू है इहदे विच 2 जोड़िया है तां साडे कोले 10 बन गया है। अगे असीं 3 दी क्यू दे विच 10 जोड़ा है जाने के प्रीवियस नंबर जोड़ दिता है 37 बनया है। अगे 4 की क्यूब दे विच असीं 37 जोड़ा है 101 बनया है जाने के अगे असीं 5 की क्यूब दे विच 101 जोड़ना है तां 125 ते 101 तां बच्चो साडे कोल 226 जाने के ऑप्शन नंबर 3 इस प्रश्न का सही उत्तर सी। बच्चो अगे असीं देखते हाँ पंजे प्रश्न विच किस तरह हल करना है। ये बच्चे पहला वाला एक क्यूब वाला पैटर्न है। हुण देखो साडे कोल पहला 2 किस तरह आया है असीं जेकर 1 की क्यू दे विच 1 जोड़ दिंदे हां तो साडे कोले 2 बनता है। अगे साडे कोल 2 की क्यूब इहदे विचों असीं 2 माइनस करना है तो साडे कोले 6 आ जाएगा। अगे साडे कोल 3 की क्यूब प्लस 3 है 4 की क्यूब माइनस 4 है 5 की क्यूब प्लस 5 है जाने कि इत्थे साडे कोल की आना सीगा 6 की क्यूब माइनस 6। बच्चों 6 की क्यूब 216 216 6 कटे 210 तो इस करके ऑप्शन नंबर 3 इसका सही उत्तर सी। अगे बच्चे साढ़े को सेवा प्रश्न है इसका सही उत्तर की सी। तो बच्चों इसका सही उत्तर सीगा वो उसी ऑप्शन नंबर 4 जाने के 44 इसका सही आंसर सी। बच्चो ये किस तरह देखो ध्यान देने की गल है देखो असी 8 चो 2 कटे 6 जाने के 28 6 जोड़े 34
अगे चार चो तीन कटे एक, 34 दे 1 35। अगे बच्चे देखो 5 चो 3 कटे 2, जाने के 35 2 जोड़े 37, जाने के इतने असी प्लस 1 किया है, इतने असी प्लस 2 किए हैं, इतने असी प्लस 4 किए हैं, क्योंकि 7 3 का डिफरेंस किन्ना बच्चे 4 है। अगे 4 1 का डिफरेंस किन्ना है बच्चे 3 है, जाने के असी 41 दे 3 जोड़ा तो साढ़े को 44 आ जाएगा। जाने के बच्चों जो अंकों का डिफरेंस है उसे प्लस माइनस नहीं देखना है, इस अंकों के डिफरेंस में इसे नंबर से जोड़ के नेक्स्ट जो नंबर है वो प्राप्त किया गया है। हम बच्चों से 7वां प्रश्न देखते हाँ, ये की है। हम बच्चों देखो को 4 है 10 है 28 है, इस तरह है। देखो तुसी देखो जे आप 4 नूं 3 नाल मल्टीप्लाई कर, देखो 4 नूं 3 नाल मल्टीप्लाई किया किन्ना होगा 12, बच्चों 12 च 2 कटे साढ़े किन्ने होंगे है 10, ठीक है। अगे तुसी देखो 10 नूं 3 नाल मल्टीप्लाई कर दो 30 होंगे आ, 30 च 2 कटे 28। इस तरह बच्चों 28 नूं 3 नाल मल्टीप्लाई करो, बच्चों किन्ने होंगे हैं 84, 84 दे 2 घटा दो तो बच्चों किन्ने आ जाने हैं 82। तो इस करके ऑप्शन नंबर 3 इस प्रश्न का सही उत्तर है। बच्चों असीं 8वां प्रश्न देखते हाँ भी ये की है। देखो साढ़े को 2 है 3 है 5 है 7 है 11। तो बच्चों जेकर तुसीं इहनूं ध्यान नाल देखोगे तो ये साढ़े को अपार संख्यावां जाने के प्राइम नंबर साढ़े को सन। बच्चों 11 तो बाद नेक्स्ट प्राइम नंबर कहड़ा होंदा है, वो होंदा है 13 13। इस करके 8वें प्रश्न का जो उत्तर है वो है ऑप्शन नंबर 4। बच्चों नौवें तो लैके 11वें तक प्रश्न हैं 9 टू 12 भी साढ़े को एक निश्चित रूप में एक रेखा अनुसार हैं, जाने कि जो अखरा साढ़े को जो साढ़े को लैटर है वो एक डेफिनेट पैटर्न फॉलो करते हैं, उन्होंने कुछ मिसिंग लैटर लैटर जो मिसिंग हैं असं उसको कंप्लीट करना है। तो बच्चे तुम देखो इतने को ए आ रहा है एक बी भी आ रहा है, साढ़े को जाने के ए ए बी बी ऑप्शन है। बच्चों आप देखते हैं उत्तर की बनता है, उत्तर बनता है ऑप्शन नंबर 3। तो बच्चों देखो तुम बी भरोंगे बी ए ए, इतने साढ़े को फिर बी आ जाना, देखो 2 बी बी आ गया, फिर साढ़े को इतने ए है, यानी साढ़े को ए होना चाहिए है, इतने साढ़े को ए होना चाहिए है, इतने साढ़े को बी होना चाहिए, यानी कि बी बी ए ए बी। इस करके ऑप्शन नंबर 3 इस प्रश्न का सही उत्तर है। हम बच्चों अपन 10वें सवाल देखते हैं की पैटर्न बनेगा। बच्चों इसमें भी तुम जेकर ध्यान न देखोगे तो ये साढ़े को जो सिर्फ 3 वाला गा ए भर के सही पैटर्न बनेगा, क्योंकि असं 4 भरते हाँ, इतों असी 3 भरते हाँ, इतने असी 2 भरते हाँ, इतने साढ़े को 5 आ जाना है, इतने साढ़े को 4, इतने साढ़े को 3। तो इस प्रकार बच्चों साढ़े को जो पैटर्न आडे को बन जाएगा, जिम्मे 23 52 देखो ये इस बनेगा, तो सिर्फ ऑप्शन नंबर 3 ही जो पैटर्न है ये बनता है, यानी कि ऑप्शन नंबर 3 इस प्रश्न का सही उत्तर सी। हम बच्चों के 11वां देखते हाँ, साढ़े को 11वें की है। बच्चों देखो ये 11वें साढ़े को जो ऑप्शन नंबर 4 है इसका सही उत्तर है बिल्कुल, लेकिन इतने थोड़ी जी प्रॉब्लम लगती है, इतने जो डी दिता है ये नहीं होना चाहिए सी, हो सकता सू इस सवाल के जो बोनस अंक आगे वो भी मिल सकते हैं, तो इस करके इसका भी पैटर्न जो बनेगा वो ऑप्शन नंबर 4 ACB, यानी कि इतने बी होना चाहिए सीगा, ये डी नहीं होना चाहिए सीगा, तो यहाँ ऑप्शन नंबर 4 बच्चों इसका उत्तर है। हम बच्चों अगे आप देखते हाँ प्रश्न नंबर 12। हम ये है बच्चों ये साढ़े को देखो अंकों के साढ़े को इधर लैटर हैं इधर अंक हैं, जाने कि पी का 7 है, ए का 4 है, आई का 1 है, एन का 2 है, टी का 8 है, इस तरह ई एक्स सी इन्हों की वैल्यू है। तो इतने बच्चों देखना भी ए की किन्नी वैल्यू है, देखो आप देखा भी ए की वैल्यू किनी है, देखो ए की वैल्यू किनी है 4 है, उस तो बाद टी की वैल्यू देखा टी की वैल्यू किनी 8 है, उस तो बाद सी की वैल्यू देखो सी की वैल्यू इतना पता करो किनी है 5 है, जाने के 4 5 5 देखो 4 5 बचा है, तो 12 का ऑप्शन नंबर 1 बच्चों का उत्तर वो बनता है। इस तरह बच्चों अगर 13वां सवाल देखते हाँ, हैंड वाश सैनिटाइजर ठीक है विटामिन्स। तो बच्चों ये की है भी जो साढ़े को इन्हों की पोजिशन वैल्यू है, देखो तुम इन्हों की पोजिशन वैल्यू देख लेनी है, जिमें ए की साढ़े को 1 है, एच की 8 है, एन की साढ़े को 14 है, ठीक है डी की 4 है, तुसी इन्हां दी पोजिशन वैल्यू नूं जोड़ोगे तो वह साढ़े छोटे को 78 बन जाना है। हुण देखो जो 78 है
ਇਹ ਦੇ 7 8 ਅੰਕਨ ਇਹਨਾਂ ਨੂੰ ਜੋੜਿਆ ਤਾਂ ਕਿੰਨਾ ਬਣ ਗਿਆ 15 15 ਦਾ ਸਕੁਅਰ 225। ਇਸ ਤਰ੍ਹਾਂ ਬੱਚੇ ਤੁਸੀਂ ਇਹਨਾਂ ਦਾ ਦੇਖਣਾ ਹੈ, ਇਹਨਾਂ ਦੇ ਅੰਕਾਂ ਦਾ ਜੋੜ ਕਰਕੇ ਦੇਖੋਗੇ ਤਾਂ ਉਹ ਸਾਡੇ ਕੋਲ ਜੋ ਬਣੇਗਾ ਜੋੜ ਕਰੋਗੇ ਤਾਂ ਤੁਹਾਡੇ ਕੋਲੇ 9 ਬਣ ਜਾਵੇਗਾ, ਤਾਂ ਉਸਦਾ ਸਕੇਅਰ ਕਿੰਨਾ ਆਵੇਗਾ 81। ਇਸ ਤਰ੍ਹਾਂ ਤੁਹਾਡੇ ਕੋਲੇ 58 ਵਾਲਾ, ਤਾਂ ਇਸ ਤਰ੍ਹਾਂ ਤੁਸੀਂ ਸੋਲਵ ਕਰੋਗੇ ਤਾਂ ਤੁਹਾਡੇ ਕੋਲੇ ਜੋ ਆਂਸਰ ਆ ਜਾਵੇਗਾ ਉਹ ਜਾਵੇਗਾ 196, ਕਿਉਂਕਿ ਜੋ ਉਹਦੇ ਅੰਕ ਆਉਣਗੇ ਉਹਨਾਂ ਦਾ ਜੋੜ ਕੇ ਕਿੰਨਾ ਬਣੇਗਾ 16 ਬਣੇਗਾ। ਤਾਂ ਇਸ ਨੂੰ ਤੁਸੀਂ ਕਰਕੇ ਵੇਖ ਸਕਦੇ ਹੋ, ਜਾਣ ਕੇ ਇਹਦੇ ਵਿੱਚ ਇਹ ਪੈਟਰਨ ਸੀਗਾ ਤਾਂ 13 ਦਾ ਆਪਸ਼ਨ ਨੰਬਰ 1, ਕਿਉਂਕਿ ਆਪਾਂ ਇਸ ਨੂੰ ਹੱਲ ਕਰਾਂਗੇ ਸਾਡਾ ਪੇਪਰ ਉਹ ਕਾਫੀ ਸੋਲਵ ਕਰਨਾ ਲੈਂਥੀ ਹੋ ਜਾਵੇਗਾ। ਠੀਕ ਹੈ ਬੱਚਿਓ, ਤਾਂ ਇਸ ਤਰ੍ਹਾਂ ਤੁਸੀਂ ਇਸ ਨੂੰ ਕਰਕੇ ਦੇਖ ਸਕਦੇ ਹੋ ਵੀ ਇਹਦਾ ਇਹ ਪੈਟਰਨ ਸੀਗਾ, ਕਿਉਂਕਿ ਕਈ ਵਾਰੀ ਬੱਚਿਆਂ ਨੂੰ ਇਹਦਾ ਪੈਟਰਨ ਜਿਹੜਾ ਸਮਝ ਆ ਉਹ ਨਹੀਂ ਆਇਆ ਸੀਗਾ। ਇੱਕ ਲੜਕਾ 29 ਫਰਵਰੀ 1896 ਨੂੰ ਪੈਦਾ ਹੋਇਆ ਸੀ, ਉਸਨੇ ਆਪਣਾ ਪਹਿਲਾ ਜਨਮ ਦਿਨ ਕਦੋਂ ਮਨਾਇਆ ਸੀ? ਤਾਂ ਬੱਚਿਓ ਦੇਖੋ, ਜਿਹੜਾ ਬੱਚਾ 29 ਫਰਵਰੀ ਨੂੰ ਪੈਦਾ ਹੋਇਆ ਹੈ ਤਾਂ ਉਹ ਆਪਣਾ ਜਨਮ ਦਿਨ ਕਦੋਂ ਮਨਾਵੇਗਾ? 29 ਫਰਵਰੀ ਨੂੰ ਮਨਾਵੇਗਾ। ਹੁਣ ਦੇਖੋ ਇਹਦੇ ਵਿੱਚ 1897 ਹੈ, ਦੇਖੋ ਇਹਦਾ ਲੀਪ ਈਅਰ ਨਹੀਂ ਹੈ, ਇਹ ਤਾਂ ਹੋ ਨਹੀਂ ਸਕਦਾ। ਠੀਕ ਹੈ, ਹੁਣ ਰੱਖ ਕੇ ਸਾਡੇ ਕੋਲ 4 ਆਪਸ਼ਨ ਵੀ 1900 ਹੈ, 1904 ਹੈ ਜਾਂ 1908 ਹੈ। ਹੁਣ ਬੱਚੇ ਦੇਖੋ, ਆਪਾਂ ਜੇਕਰ 1896 'ਚ 4 ਸਾਲ ਜੋੜਦੇ ਆ ਤਾਂ ਸਾਡੇ ਕੋਲੇ ਕਿੰਨਾ ਬਣ ਜਾਣਾਗਾ? 1900। ਲੇਕਿਨ ਜਿਹੜਾ 1900 ਆ ਉਹ ਲੀਪ ਦਾ ਸਾਲ ਨਹੀਂ ਹੈ, ਕਿਉਂਕਿ ਇਹ ਸਾਡੇ ਕੋਲ ਇੱਕ ਸੈਂਚਰੀ ਬਣ ਗਈ ਹੈ ਬੱਚਿਓ, ਸ਼ਤਾਬਦੀ ਬਣ ਗਈ ਹੈ। ਤਾਂ ਸ਼ਤਾਬਦੀ ਉਹ ਲੀਪ ਦਾ ਸਾਲ ਹੁੰਦੀ ਆ ਜਿਹੜੀ ਪੂਰੀ 400 ਨਾਲ ਵੰਡੀ ਜਾਵੇ, ਤਾਂ 1900 400 ਨਹੀਂ ਵੰਡਿਆ ਜਾਂਦਾ। ਇਸ ਕਰਕੇ ਜਿਹੜਾ 1900 ਆ ਉਹ ਲੀਪ ਦਾ ਸਾਲ ਨਹੀਂ ਹੈ, ਲੇਕਿਨ 1904 ਲੀਪ ਦਾ ਸਾਲ ਹੈ। ਇਸ ਕਰਕੇ ਬੱਚੋ ਦਾ 14 ਦਾ ਆਪਸ਼ਨ ਨੰਬਰ 3 ਆ ਉਹ ਉੱਤਰ ਬਣੇਗਾ, ਜਾਣੀ ਕਿ ਟ੍ਰਿਕ ਵਾਲਾ ਸਵਾਲ ਆ ਇਹ, ਇਹਦੇ ਵਿੱਚ ਕੋਈ ਸੋਲਵ ਕਰਨ ਵਾਲਾ ਨਹੀਂ ਸੀ। ਅੱਗੇ ਬੱਚੋ 15ਵਾਂ ਸਵਾਲ ਸਾਡੇ ਕੋਲੇ, 9 ਅਕਤੂਬਰ 1944 ਨੂੰ ਹਫ਼ਤੇ ਦਾ ਕਿਹੜਾ ਦਿਨ ਸੀ? 9 ਅਕਤੂਬਰ 1944 ਨੂੰ ਹਫ਼ਤੇ ਦਾ ਕਿਹੜਾ ਦਿਨ ਸੀ? ਤਾਂ ਬੱਚੋ ਇੱਥੇ ਤੁਸੀਂ ਜੋ ਸਾਡੇ ਕੋਲ ਮੈਥਡ ਹੁੰਦੇ ਹੈ ਦਿਨਾਂ ਵਾਲੇ, ਉਹ ਤੁਸੀਂ ਫਾਰਮੂਲਾ ਲਗਾ ਕੇ ਇਹਨੂੰ ਸੋਲਵ ਕਰ ਸਕਦੇ ਹੋ। ਬੱਚੋ ਇਸ ਤਰ੍ਹਾਂ ਸੋਲਵ ਕਰਨਾ ਤੁਹਾਡੇ ਕੋਲ ਸੋਮਵਾਰ ਦਿਨ ਹੈਗਾ, ਆਪਸ਼ਨ ਨੰਬਰ 4 ਇਸ ਦਾ ਉੱਤਰ ਆ ਜਾਵੇਗਾ, ਯਾਨੀ ਕਿ ਇਸ ਦਾ ਆਪਸ਼ਨ ਨੰਬਰ 4 ਬੱਚੇ 15 ਨੰਬਰ ਸਵਾਲ ਦਾ ਉੱਤਰ ਉਹ ਹੈ। ਹੁਣ ਬੱਚੋ ਅੱਗੇ ਆਪਾਂ 16 ਤੋਂ ਲੈ ਕੇ 18 ਤੱਕ ਸਵਾਲ ਦੇਖਦੇ ਹਾਂ। ਇਹਦੇ ਵਿੱਚ ਸਾਡੇ ਕੋਲ ਵੈਨ ਡਾਇਗ੍ਰਾਮ ਜਿਹੜੇ ਸਵਾਲ ਆਗੇ ਉਹ ਹੈਗੇ ਆ, ਤਾਂ ਇਹਨਾਂ ਨੂੰ ਅਸੀਂ ਦੇਖਦੇ ਹਾਂ ਵੀ ਕਿਸ ਤਰ੍ਹਾਂ ਜਿਹੜਾ ਸੋਲਵ ਅਸੀਂ ਕਰਨਾ ਹੈ। ਤਾਂ ਬੱਚੋ ਸਾਡੇ ਕੋਲ ਪਹਿਲਾ ਸਵਾਲ ਹੈ ਵੀ ਸਾਡੇ ਕੋਲ ਉੱਪਰ ਕੁਝ ਢੁਕਵੇਂ ਚਿੱਤਰ ਦਿੱਤੇ ਹਨ, ਤਾਂ ਅਸੀਂ ਦੱਸਣਾ ਵੀ ਕਿਹੜਾ ਡਾਇਗ੍ਰਾਮ ਇਹਨਾਂ ਦੇ ਰਿਲੇਸ਼ਨ ਨੂੰ, ਸਾਡੇ ਕੋਲ ਰਿਲੇਸ਼ਨ ਹਨ ਇਸ ਤਰ੍ਹਾਂ, ਸਾਡੇ ਕੋਲ 16 ਚਾਹੇ 17 ਚਾਹੇ, ਕਿਹੜਾ ਇਹਨਾਂ ਨੂੰ ਅਦਾ ਕਰਦਾ ਹੈ? ਪਹਿਲਾ ਫਲਾਵਰ, ਮਾਊਂਟੇਨ, ਅਰਥ, ਫੁੱਲ, ਕੱਪੜੇ ਤੇ ਲਾਲ। ਹੁਣ ਬੱਚੇ ਦੇਖੋ 16 ਦਾ ਸਾਡੇ ਕੋਲੇ ਕੀ ਬਣਦਾ ਹੈ? ਦੇਖੋ ਹੁਣ ਦੇਖੋ, ਫੁੱਲ ਆ, ਕੱਪੜੇ ਆ ਤੇ ਲਾਲ ਆ। ਹੁਣ ਦੇਖੋ ਜਿਹੜੇ ਫੁੱਲ ਆ, ਮੰਨ ਲਓ ਆ ਫੁੱਲ ਆ ਬੱਚੋ, ਫੁੱਲ ਲਾਲ ਹੋ ਸਕਦੇ ਆ, ਹੋ ਸਕਦੇ ਆ, ਕੱਪੜੇ ਲਾਲ ਹੋ ਸਕਦੇ ਆ, ਕੱਪੜੇ ਵੀ ਲਾਲ ਹੋ ਸਕਦੇ। ਠੀਕ ਹੈ ਬੱਚਿਓ, ਜਾਣੀ ਕਿ ਆਹ ਸਾਡੇ ਕੋਲੇ ਫਲਾਵਰ ਆ ਗਏ। ਠੀਕ ਹੈ, ਫਲਾਵਰ ਕੀ ਆ ਗਏ? ਰੈੱਡ ਹੋ ਸਕਦੇ ਆ। ਠੀਕ ਹੈ ਬੱਚਿਓ, ਨਹੀਂ ਸੋਰੀ ਬੱਚਿਓ, ਆਪਾਂ ਲੈਣਾ ਗਾ ਲਾਲ, ਆਹ ਰੈੱਡ ਆ, ਇਹ ਰੈੱਡ ਲੈਣਾ ਪਸੰਦ, ਇਹ ਰੈੱਡ ਹੈ, ਰੈੱਡ ਫਲਾਵਰ ਵੀ ਹੋ ਸਕਦੇ ਆ ਤੇ ਰੈੱਡ ਕਲੌਥ ਵੀ ਹੋ ਸਕਦੇ ਆ। ਇਸ ਕਰਕੇ ਆਪਸ਼ਨ ਨੰਬਰ 3 16 ਵਾਸਤੇ ਜੋ ਬਣੇਗਾ ਸਵਾਲ ਉਹ ਆਪਸ਼ਨ ਨੰਬਰ ਬੱਚਿਓ 3 ਬਣੇਗਾ। ਠੀਕ ਹੈ, 17 ਦਾ ਪਹਾੜ, ਸਮੁੰਦਰ, ਟਾਪੂ। ਦੇਖੋ ਇੱਕ ਸਾਡੇ ਕੋਲ ਪਹਾੜ ਆ, ਇੱਕ ਸਮੁੰਦਰ ਆ, ਇੱਕ ਸਾਡੇ ਕੋਲੇ ਟਾਪੂ ਹੈ, ਤਾਂ ਇਹਦਾ ਬੱਚਿਓ ਕੀ ਬਣੇਗਾ? ਦੇਖੋ ਜਿਹੜੇ ਟਾਪੂ ਹੁੰਦੇ ਆ ਬੱਚਿਓ ਕਿੱਥੇ ਹੁੰਦੇ ਆ? ਉਹ ਸਮੁੰਦਰ 'ਚ ਹੁੰਦੇ ਆ। ਠੀਕ ਹੈ, ਜੋ ਟਾਪੂ ਕਿੱਥੇ ਹੁੰਦੇ ਹੈਗੇ? ਟਾਪੂ ਦਾ ਆਪਾਂ ਕਹਿੰਦੇ ਹਾਂ ਸਮੁੰਦਰ ਦੇ ਆਸੇ ਪਾਸੇ ਪਾਣੀ ਦਾ, ਐਵੇਂ ਬਣਾ ਸਕਦੇ ਆ ਆਪਾਂ, ਜਾਂ ਆਪਾਂ ਕਰਕੇ ਟਾਪੂ ਤੇ ਪਹਾੜ ਵੀ ਹੋ ਸਕਦੇ। ਦੇਖੋ ਆਪਾਂ ਇਸ ਤਰ੍ਹਾਂ ਮੰਨ ਗਏ ਨੂੰ ਵੀ ਟਾਪੂ ਆ, ਠੀਕ ਹੈ, ਇਹ ਟਾਪੂ ਆ, ਇਹ ਟਾਪੂ ਤੇ ਪਹਾੜ ਹੋ ਸਕਦੇ ਆ। ਠੀਕ ਹੈ, ਲੇਕਿਨ ਇਹ ਸਾਡੇ ਕੋਲ ਕੀ ਹੈਗਾ? ਸਮੁੰਦਰ ਆ ਗਿਆ, ਕਿਉਂਕਿ ਸਮੁੰਦਰ ਦਾ ਟਾਪੂ ਨਾਲ ਕੋਈ ਲਿੰਕ ਨਹੀਂ, ਉਹ ਤਾਂ ਉਹਦੇ ਆਸੇ ਪਾਸੇ ਆਪਾਂ ਕਹਿ ਦਈਏ ਉਹ ਹੋ ਸਕਦਾ ਗਾ, ਲੇਕਿਨ ਆਪਾਂ ਨੂੰ ਇਸ ਤਰ੍ਹਾਂ ਮੰਨ ਲੈ ਵੀ ਇਹ ਸਾਡੇ ਕੋਲ ਕੀ ਹੈ? ਟਾਪੂ ਹੈ, ਇਹ ਉਹ ਟਾਪੂ ਤੇ ਪਹਾੜ ਹੈ, ਇਹ ਸਾਡੇ ਕੋਲ ਸਮੁੰਦਰ ਹੈ। ਇਸ ਕਰਕੇ ਬੱਚੇ ਦਾ ਆਪਸ਼ਨ ਨੰਬਰ 4 ਹੈਗਾ ਉਹ ਉੱਤਰ ਇਸਦਾ ਬਣਦਾ ਹੈ, ਕਿਉਂਕਿ ਤਿੰਨੇ ਅਲੱਗ ਅਲੱਗ ਤਾਂ ਹੋ ਨਹੀਂ ਸਕਦੇ। ਠੀਕ ਹੈ, ਤੇ ਆਪਸ਼ਨ ਨੰਬਰ 4 ਹੀ ਆਵੇਗਾ, ਇਹ ਨਹੀਂ ਹੋ ਸਕਦਾ। ਅੱਗੇ 18 ਨੰਬਰ ਆਪਸ਼ਨ, 18 ਸਾਡੇ ਕੋਲ ਹੈ ਧਰਤੀ, ਜੰਗਲ, ਪਹਾੜ। ਹੁਣ ਦੇਖੋ ਧਰਤੀ ਹੈ, ਇਹ ਸਾਡੇ ਕੋਲ ਧਰਤੀ ਹੈ, ਧਰਤੀ ਦੇ ਜੰਗਲ ਵੀ ਹੁੰਦੇ ਆ, ਪਹਾੜ ਵੀ ਹੁੰਦੇ ਆ, ਤਾਂ ਇਸਦਾ ਕੀ ਬਣੇਗਾ? ਆਪਸ਼ਨ ਨੰਬਰ 1 ਬੱਚੇ ਜਿਹੜਾ ਇਸਦਾ ਉੱਤਰ ਉਹ ਬਣ ਜਾਵੇਗਾ। ਬੱਚੋ ਕਿ ਸਾਡੇ ਕੋਲ ਪ੍ਰਸ਼ਨ ਹੈ
ਇਹ ਦੱਸਣਾ ਹੈ ਵੀ ਸਾਡੇ ਕੋਲ ਜੋ ਪਹਿਲੇ ਆ ਜੋ ਇਹਨਾਂ ਵਿੱਚ ਰਿਲੇਸ਼ਨ ਆ ਉਸ ਨਾਲ ਵੀ ਅਗਲੇ ਵਿੱਚ ਵੀ ਰਿਲੇਸ਼ਨ ਹੋ ਜਾਏ। ਦੇਖੋ ਜੋ ਦੂਸ਼ਿਤ ਹੁੰਦਾ ਬੱਚੋ ਉਹ ਕੀ ਸਾਡੇ ਕੋਲੇ ਫੂਡ, ਠੀਕ ਹੈ, ਸਕਰਮਤ ਜਾਣ ਕੇ ਇਨਫੈਕਸ਼ਨ। ਇਨਫੈਕਸ਼ਨ ਕਿੱਥੇ ਹੁੰਦੀ ਹੈ? ਜਰਮ ਚ ਹੁੰਦੀ ਹੈ, ਡਿਸੀਜ਼ ਚ ਹੁੰਦੀ ਹੈ, ਮੈਕਰੋ ਚ ਹੁੰਦੀ ਹੈ ਜਾਣ ਕੇ ਸੂਖਮ ਜੀਵ, ਬਿਮਾਰੀ ਕੀਟਾਣੂ। ਜੋ ਸਾਡੇ ਕੋਲ ਇਨਫੈਕਸ਼ਨ ਹੁੰਦੀ ਆ ਬਾਡੀ ਤੇ ਹੁੰਦੀ ਨਾ, ਸਾਡੇ ਸਰੀਰ ਤੇ ਹੁੰਦੀ ਹੈ। ਇਸ ਕਰਕੇ ਆਪਸ਼ਨ ਨੰਬਰ 3, ਕਿਉਂਕਿ ਇਨਫੈਕਸ਼ਨ ਕਿੱਥੇ ਹੁੰਦੀ ਆ ਬਾਡੀ ਤੇ। ਦੂਸਤ ਕੌਣ ਹੁੰਦਾ ਗਾ? ਭੋਜਨ, ਠੀਕ ਹੈ ਬੱਚਿਓ। ਇਸ ਕਰਕੇ ਇਨਫੈਕਸ਼ਨ ਕਿੱਥੇ ਹੁੰਦੀ ਆ ਬਾਡੀ। ਤਾਂ ਆਪਸ਼ਨ ਨੰਬਰ 3 19ਵੇਂ ਦਾ ਇਸ ਦਾ ਸਹੀ ਉੱਤਰ ਬੱਚਿਓ ਉਹ ਸਾਡੇ ਕੋਲ ਸੀ। ਅੱਗੇ ਬੱਚੋ ਦੇਖਦੇ ਹਾਂ ਸਾਡੇ ਕੋਲ 20ਵਾਂ ਸਵਾਲ ਹੈ। 20ਵੇਂ ਸਵਾਲ ਦੇ ਵਿੱਚ ਕੀ ਹੈ ਸਾਡੇ ਕੋਲ? ਅਰਕ ਹੈ, ਸਰਕਲ ਹੈ, ਲਾਈਨ ਹੈ। ਦੇਖੋ ਚਾਪ ਆਪਾਂ ਜਿਹਨੂੰ ਕਹਿੰਦੇ ਅਰਕ, ਦੇਖੋ ਇਹ ਛੋਟਾ ਜਿਹਾ ਅਰਕ ਹੁੰਦਾ ਹੈ, ਇਹਨੂੰ ਅਸੀਂ ਅੱਗੇ ਵਧਾ ਇਹਨਾਂ ਦਾ ਕੀ ਬਣ ਸਾਡੇ ਕੋਲੇ ਚੱਕਰ ਬਣ ਜਾਂਦਾ ਹੈ, ਠੀਕ ਹੈ। ਚਾਪ ਦਾ, ਚਾਪ ਤੋਂ ਕੀ ਬਣਦਾ ਹੈ? ਚੱਕਰ। ਹੁਣ ਰੇਖਾ ਦੇਖੋ, ਕੀ ਰੇਖਾ ਤੋਂ ਬਿੰਦੂ ਬਣਦਾ? ਨਹੀਂ। ਕੀ ਰੇਖਾ ਤੋਂ ਲਿਪਸ ਬਣਦਾ? ਨਹੀਂ। ਕੀ ਰੇਖਾ ਤੋਂ ਗੋਲਾ ਬਣਦਾ? ਨਹੀਂ, ਕਿਉਂਕਿ ਰੇਖਾ ਵਿੱਚੋਂ ਇਸ ਤਰ੍ਹਾਂ ਆਪਾਂ ਰੇਖਾ ਬੋਲਦੇ ਹਾਂ, ਤੇ ਰੇਖਾ ਤੋਂ ਕੀ ਬਣਦੀ ਹੈ? ਆਇਤ, ਠੀਕ ਹੈ। ਜੋ ਅਸੀਂ ਇਸ ਤਰ੍ਹਾਂ ਰੇਖਾ ਨੂੰ ਮਿਲਾਵਾਂਗੇ ਸਾਡੇ ਕੋਲੇ ਆਇਤ ਬਣ ਜਾਣੀ ਹੈ। ਤੇ 20ਵੇਂ ਦਾ ਆਪਸ਼ਨ ਨੰਬਰ 2 ਬੱਚੇ ਉਸਦਾ ਸਹੀ ਉੱਤਰ ਸੀ। ਅੱਗੇ ਬੱਚੇ ਸਾਡੇ ਕੋਲ ਹੈ 21ਵਾਂ ਸਵਾਲ। ਇਹਦੇ ਵਿੱਚ ਸਾਡੇ ਕੀ ਹੈ? ਦੇਖੋ ਇੱਥੇ ਸਾਡੇ ਕੋਲ ਜਿਵੇਂ 8 ਤੇ 5 ਆ, ਦੇਖੋ 8 ਤੇ 5 40 ਬਣੇ, ਜਾਣੀ ਕਿ 8 ਨੂੰ 5 ਨਾਲ ਮਲਟੀਪਲਾਈ ਕਰੇ ਤਾਂ 40 ਬਣ ਗਏ, ਜਾਣੀ ਕਿ 7 ਨੂੰ 7 ਨਾਲ ਮਲਟੀਪਲਾਈ ਕਰਾਂਗੇ ਬਣ ਗਏ 59। ਤਾਂ ਆਪਸ਼ਨ ਨੰਬਰ 3 ਇਸਦਾ ਬੱਚਿਓ ਸਹੀ ਉੱਤਰ ਸਾਡੇ ਕੋਲ ਜਿਹੜਾ ਹੈਗਾ ਉਹ ਬਣ ਜਾਣਾ ਹੈ। ਹੁਣ ਬੱਚਿਓ ਅੱਗੇ ਆਪਾਂ 22ਵਾਂ ਸਵਾਲ ਦੇਖਦੇ ਹਾਂ। 22ਵਾਂ ਸਾਡੇ ਕੋਲ ਦੇਖੋ 32 ਹੈ, 10 ਹੈ। ਦੇਖੋ 8 ਤੋਂ 32 ਬਣਿਆ, 8 ਚੌਕਾ 32, ਲੇਕਿਨ 10 ਚੌਕਾ 40, ਇਹ ਤਾਂ ਆਪਸ਼ਨ ਨਹੀਂ ਹੈ। ਹੁਣ ਆਪਾਂ ਦੇਖੀਏ, ਅਸੀਂ ਜੇ 8 10 ਸਕੇਅਰ ਕਰਦੇ ਹਾਂ ਤੇ ਉਸ ਨੂੰ ਅਸੀਂ 2 ਨਾਲ ਡਿਵਾਈਡ ਕਰ ਦਿੰਦੇ ਹਾਂ। 8 10 ਸਕੇਅਰ 64, 64 2 ਨਾਲ ਮੰਡਿਆ ਬੱਚਿਓ 32। ਇਸ ਤਰ੍ਹਾਂ 10 10 ਸਕੇਅਰ ਕੀਤਾ, 10 ਦੇ ਸਕੇਅਰ ਨੂੰ 2 ਨਾਲ ਡਿਵਾਈਡ ਕਰੋ, 10 10 ਸਕੇਅਰ 100, 100 ਨੂੰ 2 ਨਾਲ ਮੰਡਿਆ 50। ਤਾਂ ਇਸ ਕਰਕੇ 22ਵੇਂ ਦਾ ਆਪਸ਼ਨ ਨੰਬਰ 2 ਇਸ ਦਾ ਸਹੀ ਉੱਤਰ ਹੈ। ਠੀਕ ਹੈ ਬੱਚਿਓ, ਹੁਣ ਆਪਾਂ ਅਗਲਾ ਪ੍ਰਸ਼ਨ ਦੇਖਦੇ ਹਾਂ। ਸਾਡੇ ਕੋਲ ਅੱਗੇ ਹੈ ਕਿਊਬ ਵਾਲਾ। ਤਾਂ ਬੱਚਿਓ ਸਾਡੇ ਕੋਲ ਕਿਊਬ ਹੈ ਜਿਸ ਦੀ ਐਜ ਕਿੰਨੀ ਹੈ? 12 ਸੈਂਟੀਮੀਟਰ ਹੈ। ਐਜ ਕਿੰਨੀ ਸਾਡੇ ਕੋਲ? 12 ਸੈਂਟੀਮੀਟਰ, ਠੀਕ ਹੈ ਬੱਚਿਓ। ਉਹਨੂੰ ਪੇਂਟ ਕੀਤਾ ਗਿਆ ਹੈ ਆਲ ਆਫ ਇਟਸ ਫੇਸ, ਉਹਦੇ ਸਾਰੇ ਫੇਸ ਤੋਂ, ਦੈਨ ਡਿਵਾਈਡਡ ਇਨਟੂ ਨੰਬਰ ਆਫ ਦਾ ਕਿਊ ਆਫ ਐਜ 2। ਜਾਣੀ ਕਿ ਸਾਡੇ ਕੋਲ ਜਿਹੜੇ 6 ਸੈਂਟੀਮੀਟਰ ਐਜ ਸੀਗੀ ਉਸ ਨੂੰ ਅਸੀਂ 2 2 ਸੈਂਟੀਮੀਟਰ ਦੇ ਵਿੱਚ ਡਿਵਾਈਡ ਕਰ ਦਿੱਤਾ ਹੈ, ਠੀਕ ਹੈ ਬੱਚਿਓ। ਸੌਰੀ, ਜੋ ਐਜ ਸਾਡੇ ਕੋਲ ਕਿੰਨੀ ਹੈ? ਟੋਟਲ 12 ਸੈਂਟੀਮੀਟਰ। ਤਾਂ 12 ਸੈਂਟੀਮੀਟਰ ਅਸੀਂ ਜੇ 2 2 ਸੈਂਟੀਮੀਟਰ ਦੇ ਭਾਗ ਕਰਾਂਗੇ ਤਾਂ ਸਾਡੇ ਕੋਲ ਕਿੰਨੇ ਭਾਗ ਬਣ ਜਾਣੇ ਆ? 6 ਬਣ ਜਾਣੇ ਆ, 1 2 3 4 5 ਤੇ 6 ਭਾਗ ਸਾਡੇ ਕੋਲ ਬੱਚਿਓ ਬਣ ਜਾਣੇ ਆ। ਜਾਣੀ ਕਿ ਜਿਸ ਫਾਰਮੂਲਾ ਯੂਜ਼ ਕਰਦੇ ਆ ਉਹਦੇ ਵਿੱਚ ਸਾਡੇ ਕੋਲ ਐਨ ਦੀ ਵੈਲਿਊ ਕਿੰਨੀ ਹੈ ਬੱਚਿਓ? 6। ਹੁਣ ਸਾਡੇ ਕੋਲ ਪਹਿਲਾ ਹੈ ਹਾਊ ਮੈਨੀ ਕਿਊਬਸ ਹੈਵ ਓਨਲੀ 2 ਫੇਸ ਪੇਂਟਡ। ਤਾਂ 2 ਫੇਸ ਪੇਂਟਡ ਦਾ ਫਾਰਮੂਲਾ ਸਾਡੇ ਕੋਲ ਕੀ ਹੁੰਦਾ ਹੈ? 2 n n ਮਾਈਨਸ 1। ਤਾਂ ਬੱਚੋ ਕਿੰਨਾ ਜਾਵੇਗਾ? ਇਹ 12। ਇਹ ਸਾਡੇ ਕੋਲ ਨੰਬਰ ਸਾਡੇ ਕੋਲ 5, ਠੀਕ ਹੈ ਬੱਚਿਓ। ਤਾਂ 12 ਨੂੰ ਅਸੀਂ 5 ਨਾਲ ਮਲਟੀਪਲਾਈ ਕਰਨਾ ਹੈ। 12 ਨੂੰ 5 ਨਾਲ ਮਲਟੀਪਲਾਈ ਕਰਾਂਗੇ ਤੁਹਾਡੇ ਕੋਲ ਨੰਬਰ ਦੇਣਾ ਹੈ ਇਹ, ਸੌਰੀ ਇੱਥੇ ਬੱਚੋ 2 ਸੀਗਾ, ਸੌਰੀ 4 ਨਾਲ ਮਲਟੀਪਲਾਈ ਕਰਨਾ, ਠੀਕ ਹੈ। 12 ਨੂੰ 4 ਨਾਲ ਕੀਤਾ ਬੱਚੋ ਤੁਹਾਡੇ ਕੋਲ 48 ਬਣ ਜਾਣਾ, ਕਿਉਂਕਿ ਫਾਰਮੂਲਾ ਕਿੰਨਾ ਹੈਗਾ? 2 n n ਮਾਈਨਸ 2, ਠੀਕ ਹੈ, ਕਿਉਂਕਿ ਅਸੀਂ 2 ਫੇਸ ਦੀ ਗੱਲ ਕਰ ਰਹੇ ਹਾਂ। ਤਾਂ ਬੱਚੋ ਸਾਡੇ ਕੋਲ ਕਿੰਨਾ ਹੈ? 48। ਜਾਣੀ ਕਿ 23 ਦਾ ਹੈ ਆਪਸ਼ਨ ਨੰਬਰ 21 ਦਾ ਸਹੀ ਉੱਤਰ ਹੈ। ਹਾਊ ਮੈਨੀ ਕਿਊਬਸ ਨੋ ਫੇਸ ਪੇਂਟਡ। ਨੋ ਫੇਸ ਪੇਂਟਡ ਦਾ ਫਾਰਮੂਲਾ ਕੀ ਹੁੰਦਾ ਹੈ ਬੱਚੋ? ਉਸ ਦਾ ਫਾਰਮੂਲਾ ਸਾਡੇ ਕੋਲ ਹੁੰਦਾ ਹੈਗਾ 2 n n ਮਾਈਨਸ 2। ਬੱਚੋ ਸਾਡੇ ਕੋਲ ਜੋ ਇਹਦ�ा ਫਾਰਮੂਲਾ ਹੁੰਦਾ ਹੈ ਨੋ ਫੇਸ ਪੇਂਟਡ ਦਾ, ਉਹ ਹੁੰਦਾ n ਮਾਈਨਸ 3 ਦੀ ਕਿਊ, 3 2 ਦੀ ਕਿਊ, ਠੀਕ ਹੈ। ਐਨ ਸਾਡੇ ਕੋਲ 6 ਹੈ, 6 ਚੋਂ 2 ਕੱਢਿਆ 4, 4 ਦੀ ਕਿਊ ਬੱਚੋ ਕਿੰਨਾ ਹੋ ਗਿਆ? 4 ਦੀ ਕਿਊ ਹੋ ਗਿਆ 64। ਜਾਣੀ ਕਿ 24ਵੇਂ ਦਾ ਆਪਸ਼ਨ ਨੰਬਰ 4 ਬੱਚੋ ਇਹਦਾ ਸਹੀ ਉੱਤਰ ਸੀ, ਵੀ ਕੋਈ ਵੀ ਪਾਸਾ ਰੰਗ ਨਹੀਂ ਕੀਤਾ ਗਿਆ, ਠੀਕ ਹੈ ਬੱਚਿਓ। ਤਾਂ ਐਨ ਮਾਈਨਸ 2 ਦੀ ਪਾਵਰ ਕਿਊ ਫਾਰਮੂਲਾ ਹੁੰਦਾ ਹੈ, ਉਹ ਸਾਡੇ ਕੋਲ ਪਹਿਲਾਂ ਵਾਲਾ 2 ਵਾਲਾ ਹੁੰਦਾ ਹੈ ਐਨ ਮਾਈਨਸ 2, ਠੀਕ ਹੈ। ਅੱਗੇ ਕਿੰਨੇ ਘਣ ਹਨ ਜਿਨ੍ਹਾਂ ਦੇ ਘੱਟੋ ਘੱਟ 2 ਪਾਸਿਆਂ ਤੇ ਰੰਗ ਕੀਤਾ ਹੋਇਆ ਹੈ? ਘੱਟੋ ਘੱਟ 2 ਪਾਸਿਆਂ ਤੇ। ਤਾਂ ਬੱਚੇ ਜੇ 2 ਪਾਸਿਆਂ ਤੇ ਕੀਤਾ ਹੋਊ ਤਾਂ 3 ਪਾਸਿਆਂ ਤੇ ਵੀ ਕੀਤਾ ਹੋਊਗਾ, ਯਾਨੀ ਕਿ 2 ਵਾਲੇ ਵੀ 3 ਵਾਲੇ ਵੀ। ਦੇਖੋ 2 ਵਾਲੇ ਸੀ ਲੈ ਲਏ ਹੈ ਕਿੰਨੇ ਹੈ? 48। 3 ਵਾਲੇ ਕਿੰਨੇ ਹੁੰਦੇ ਹੈ? 3 ਵਾਲੇ ਪਤਾ ਸਾਨੂੰ ਹਮੇਸ਼ਾ ਕਿੰਨੇ ਹੁੰਦੇ ਹੈ? 8 ਹੁੰਦੇ ਹੈ।
ਤਾਂ 8 ਦੇ ਵਿੱਚ ਤੁਸੀਂ 48 ਜੋੜ ਦੇਣੇ ਹੈ, ਸਾਡੇ ਕੋਲ ਬਣਨਗੇ 56। ਤਾਂ 25 ਦਾ ਆਪਸ਼ਨ ਨੰਬਰ 1 ਬੱਚੋ ਇਸਦਾ ਜਿਹੜਾ ਸਹੀ ਉੱਤਰ ਆ ਉਹ ਬਣ ਜਾਵੇਗਾ। ਅੱਗੇ ਬੱਚੋ ਸਾਡੇ ਕੋਲ 26 ਤੋਂ ਲੈ ਕੇ 30 ਤੱਕ ਸਵਾਲ ਆ, ਅਸੀਂ ਇਹਨਾਂ ਫਿਗਰ ਦੇ ਵਿੱਚ ਮਿਸਿੰਗ ਟਰਮ ਹੈ ਉਹ ਅਸੀਂ ਫਾਈਂਡ ਕਰਨੀ ਹੈ। ਤਾਂ ਪਹਿਲਾਂ ਬੱਚੋ 26 ਵਾਲਾ ਦੇਖਦੇ ਹਾਂ ਇਸਦਾ ਕੀ ਉੱਤਰ ਆਵੇਗਾ। ਤਾਂ ਬੱਚੋ ਸਾਨੂੰ ਇਹਦੇ ਵਾਸਤੇ ਪਹਿਲਾਂ ਜੋ ਰਿਲੇਸ਼ਨ ਹੈਗਾ ਉਹ ਲੱਭਣਾ ਪਵੇਗਾ। ਦੇਖੋ 12 ਅਤੇ 84, ਦੇਖੋ 12 84 ਕੀ ਰਿਲੇਸ਼ਨ ਹੈ, ਅਸੀਂ ਜੇ 84 ਨੂੰ 12 ਡਿਵਾਈਡ ਕਰੀਏ ਕਿੰਨਾ ਜਾਵੇਗਾ ਬੱਚਿਓ 7, ਜੇ 7 ਨੂੰ 2 ਨਾਲ ਮਲਟੀਪਲਾਈ ਕਰੀਏ ਤਾਂ 14। ਅੱਗੇ ਦੇਖਦੇ ਆਪਾਂ 81 ਨੂੰ 9 ਨਾਲ ਡਿਵਾਈਡ ਕੀਤਾ ਬੱਚਿਓ 9 ਆ ਗਿਆ, 9 ਨੂੰ 2 ਨਾਲ ਕੀਤਾ 18, ਜਾਣੀ ਕਿ ਰਿਲੇਸ਼ਨ ਇਹੀ ਹੈ। 88 ਨੂੰ 11 ਨਾਲ ਡਿਵਾਈਡ ਕੀਤਾ 8, 8 ਨੂੰ 2 ਨਾਲ ਮਲਟੀਪਲਾਈ ਕਰੋ 16। ਬੱਚਿਓ ਆਪਸ਼ਨ ਨੰਬਰ 1 ਇਸਦਾ ਸਹੀ ਉੱਤਰ ਹੈ। ਠੀਕ ਹੈ ਬੱਚਿਓ, ਹੁਣ ਆਪਾਂ ਅਗਲਾ ਪ੍ਰਸ਼ਨ ਦੇਖਦੇ ਹਾਂ। ਦੇਖੋ ਅਗਲੇ ਪ੍ਰਸ਼ਨ ਦੇ ਵਿੱਚ ਕੀ ਹੈ, ਇੱਥੇ ਸਾਨੂੰ ਪਹਿਲਾਂ ਲੌਜਿਕ ਦੇਖਣਾ ਪੈਣਾ। ਦੇਖੋ ਇਹ ਸਾਡੇ ਕੋਲ ਹੈ, ਦੇਖੋ 1 ਨੂੰ 5 ਨਾਲ ਕੀਤਾ 5, 4 ਨੂੰ 2 ਨਾਲ ਕੀਤਾ 8, ਜਾਣੀ ਕਿ ਪਹਿਲਾਂ ਐ ਕੀਤਾ 1 ਨੂੰ 5 ਨਾਲ ਕੀਤਾ 5, 2 ਨੂੰ 4 ਨਾਲ ਕੀਤਾ 8, 1 ਨੂੰ 3 ਨਾਲ ਕੀਤਾ 3। ਦੇਖੋ ਆਪਾਂ ਅੱਗੇ ਦੇਖਦੇ ਹਾਂ, 4 ਨੂੰ 2 ਨਾਲ ਕੀਤਾ 8, 0 ਨੂੰ 9 ਨਾਲ ਕੀਤਾ 0, 1 ਨੂੰ 5 ਨਾਲ ਕੀਤਾ 5। ਇਸ ਤਰ੍ਹਾਂ ਬੱਚੋ 1 ਨੂੰ 7 ਨਾਲ ਕੀਤਾ 7, ਤਾਂ ਪਹਿਲਾਂ 7 ਆਵੇਗਾ। ਹੁਣ ਦੇਖੋ ਹੋਰ ਕੁਝ, ਪਹਿਲਾਂ 7 ਹੈ ਹੀ ਨਹੀਂ, ਤਾਂ ਬਾਕੀ ਸਾਨੂੰ ਚੈੱਕ ਕਰਨ ਦੀ ਜ਼ਰੂਰਤ ਨਹੀਂ ਹੈ। ਠੀਕ ਹੈ, ਚੈੱਕ ਵੀ ਕਰਾਂਗੇ 2 ਗੁਣਾ 3 6, 0 ਗੁਣਾ 8 0, ਤਾਂ ਸਾਡਾ ਆਪਸ਼ਨ ਨੰਬਰ 1 ਇਸਦਾ ਸਹੀ ਉੱਤਰ ਹੈ। ਠੀਕ ਹੈ ਬੱਚਿਓ, ਹੁਣ ਅੱਗੇ ਆਪਾਂ ਦੇਖਦੇ ਹਾਂ 28ਵਾਂ ਪ੍ਰਸ਼ਨ ਵੀ ਇਹਦੇ ਵਿੱਚ ਕੀ ਲੌਜਿਕ ਸਾਡੇ ਕੋਲੇ ਲੱਗਿਆ ਹੋਇਆ ਹੈ। ਬੱਚਿਓ ਦੇਖੋ ਇੱਥੇ ਸਾਡੇ ਕੋਲ ਹੈ 1 5 24 ਤੇ 5 76, ਤਾਂ ਆਪਾਂ ਦੇਖ ਗਏ ਜੇ ਅਸੀਂ 5 ਦਾ ਸਕੇਅਰ ਕਰਕੇ ਬੱਚੋ ਕਿੰਨਾ ਹੋ ਜਾਂਦਾ 25, 25 ਚ ਕੱਢਿਆ 24। ਅੱਗੇ ਦੇਖੋ 9 ਦਾ ਸਕੇਅਰ ਕਰਕੇ ਉਹ ਚੋਂ ਕਿੰਨੇ ਘਟਾਉਣੇ, ਦੇਖੋ 5। ਦੇਖੋ ਇੱਥੇ ਸੀ 1 ਘਟਾਇਆ ਕਿਉਂਕਿ 1 ਸੀਗਾ, ਇੱਥੇ 5 ਘਟਾਉਣੇ ਕਿਉਂਕਿ 5 ਆ। 81 5 ਕੱਢੇ 76 ਦੇ ਵਿੱਚੋਂ ਲੌਜਿਕ ਇਹੀ ਹੈ, 7 ਦਾ ਸਕੇਅਰ ਮਾਈਨਸ 3, 7 ਦਾ ਸਕੇਅਰ 49, 49 ਦੇ ਵਿੱਚੋਂ 3 ਘਟਾ ਦੇ ਵਿੱਚੋਂ ਕਿੰਨਾ ਆ ਗਿਆ 46, 46, ਜਾਣੀ ਕਿ ਆਪਸ਼ਨ ਨੰਬਰ 3 28ਵੇਂ ਪ੍ਰਸ਼ਨ ਦਾ ਉੱਤਰ ਸੀ। ਠੀਕ ਹੈ ਬੱਚਿਓ, 53 ਚ 3 ਘਟਾਵਾਂਗੇ 46, ਜਾਣੀ ਕਿ ਆਪਸ਼ਨ ਨੰਬਰ 3 ਇਸ ਦਾ 28ਵੇਂ ਜਿਹੜਾ ਸਹੀ ਉੱਤਰ ਉਹ ਆਵੇਗਾ। ਬੱਚੇ 29ਵਾਂ ਪ੍ਰਸ਼ਨ ਦੇਖਦੇ ਹਾਂ, ਇਹਦੇ ਵਿੱਚ ਸਾਡੇ ਕੋਲ ਕੀ ਹੈ, ਦੇਖੋ 45, 45 ਚ 29 ਕੱਢੇ ਕਿੰਨੇ ਦੇ ਵਿੱਚੋਂ 16, ਅੱਗੇ 29ਵਾਂ ਚੋਂ ਕੱਢੇ 8, 21ਵਾਂ ਚੋਂ 17 ਕੱਢੇ 4, 17 ਚ 15 ਕੱਢੇ 2। ਬੱਚੇ ਦੇਖੋ ਹਾਫ ਹੋ ਰਿਹਾ, 16 ਨੂੰ 2 ਨਾਲ ਹਾਫ ਡਿਵਾਈਡ ਕੀਤਾ 8, 8 ਨੂੰ 2 ਨਾਲ ਵੰਡਿਆ 4, 4 ਨੂੰ 2 ਨਾਲ ਵੰਡਿਆ 2। ਹੁਣ ਆਪਾਂ 2 ਨੂੰ 2 ਨਾਲ ਵੰਡਾਂਗੇ 1, ਜਾਣੀ ਕਿ ਇੱਥੇ ਸਾਡੇ ਕੋਲ 1 ਮਾਈਨਸ ਬੱਚੋ ਅਸੀਂ ਕਰਨਾ ਹੈ, 15 ਚੋਂ ਕੱਢੇ 14, ਤਾਂ ਆਪਸ਼ਨ ਨੰਬਰ 3 ਇਸ ਦਾ ਬੱਚੋ ਸਹੀ ਉੱਤਰ ਸੀ। ਬੱਚੋ ਅੱਗੇ ਆਪਾਂ 30ਵਾਂ ਸਵਾਲ ਦੇਖਦੇ ਹਾਂ, ਇਸ ਸਵਾਲ ਦੇ ਵਿੱਚ ਕੀ ਲੌਜਿਕ ਹੈ। ਤਾਂ ਬੱਚੋ ਦੇਖੋ ਪਹਿਲਾਂ ਸਾਡੇ ਕੋਲ ਹੈ ਏ ਵਾਲਾ, ਸੀ ਵਾਲਾ, ਐਫ ਵਾਲਾ, ਦੇਖੋ ਇੰਗਲਿਸ਼ ਵਾਲਾ ਕੀ ਲੌਜਿਕ ਹੈ, ਫਿਰ ਐਚ ਜੇ ਇਹ ਸਾਡੇ ਕੋਲ ਹੈ। ਤਾਂ ਬੱਚੋ ਆਪਾਂ ਜੇਕਰ ਇਹਨਾਂ ਦੀ ਪੋਜੀਸ਼ਨ ਲਿਖੀਏ ਵੀ ਸਾਡੇ ਕੋਲ ਜੋ ਪੋਜੀਸ਼ਨ ਹੈ, ਦੇਖੋ ਏ ਦੀ ਪੋਜੀਸ਼ਨ ਕਿੰਨੀ ਹੈ 1 ਹੈ, ਸੀ ਦੀ ਕਿੰਨੀ ਹੈ 3 ਹੈ, ਐਫ ਦੀ ਬੱਚੋ ਕਿੰਨੀ ਹੈ 6 ਹੈ। ਠੀਕ ਹੈ ਬੱਚਿਓ, ਹੁਣ ਦੇਖੋ ਇਹਦੇ ਸਾਡੇ ਕੋਲ ਆ ਗਿਆ, ਸਾਡੇ ਕੋਲ ਅੱਗੇ ਸਾਡੇ ਕੋਲ ਐਚ ਦੀ ਪੋਜੀਸ਼ਨ 8 ਹੈ, ਜੇ ਦੀ ਸਾਡੇ ਕੋਲ 10 ਹੁੰਦੀ ਹੈ ਬੱਚਿਓ। ਠੀਕ ਹੈ, ਇਸ ਤਰ੍ਹਾਂ ਆਪਾਂ ਅੱਗੇ ਦੇਖੀਏ, ਦੇਖੋ ਇਹ ਸਾਡੇ ਕੋਲ 1 3 6 8 ਆ ਰਿਹਾ। ਠੀਕ ਹੈ ਬੱਚਿਓ, ਹੁਣ ਇਹ ਲੌਜਿਕ ਦੋ ਦਾ ਫਰਕ ਤਾਂ ਨਹੀਂ ਹੈ, ਦੇਖੋ ਇਹ ਸਾਡੇ ਕੋਲ 3 ਹੈ, ਜਾਂ ਇਹਨੂੰ ਆਪਾਂ 3 ਲੈ ਲਈਏ, ਇਹ ਸਾਡੇ ਕੋਲ 4 ਲੈ ਲਈਏ, ਦੇਖੋ 1 ਤੇ 3 4, 4 ਤੇ 3 7, 7 ਤੇ 4 11 ਤੇ ਸੀ 17। ਬੱਚੋ ਇਹਨਾਂ ਦਾ ਜੋੜ ਕਰਕੇ ਸਾਡੇ ਕੋਲ, ਦੇਖੋ ਅਸੀਂ ਆਪ ਜੋੜ ਲੈਂਦੇ ਹਾਂ, ਸਾਡੇ ਕੋਲ 17 ਬਣ ਜਾਂਦਾ ਹੈ। ਠੀਕ ਹੈ, ਹੁਣ ਆਪਾਂ ਅੱਗੇ ਦੇਖਿਓ, ਆਹ ਸਾਡੇ ਕੋਲ ਇੱਥੇ 2 ਦਾ ਡਿਫਰੈਂਸ ਸੀਗਾ ਏ ਤੇ ਸੀ ਦੇ ਵਿੱਚ, ਤੇ ਸੀ ਤੇ ਐਫ ਦੇ ਵਿੱਚ 3 ਦਾ ਡਿਫਰੈਂਸ ਸੀਗਾ, ਇੱਥੇ ਵੀ ਸਾਡੇ ਕੋਲ 2 ਦਾ ਡਿਫਰੈਂਸ, ਜਾਣੀ ਕਿ ਅੱਗੇ 3 ਦਾ ਡਿਫਰੈਂਸ ਹੋਣਾ ਚਾਹੀਦਾ ਹੈ। ਤਾਂ ਬੱਚੋ 10 ਤੇ 3 ਜੋੜੇ 13, 13 ਕਿਹਦੀ ਪੋਜੀਸ਼ਨ ਹੁੰਦੀ ਹੈ, ਐਮ ਦੀ, ਜਾਣੀ ਕਿ ਸਾਡੇ ਕੋਲ ਐਮ ਹੋਣਾ ਚਾਹੀਦਾ ਹੈ, ਜਾਣੀ ਕਿ ਸਾਡੇ ਕੋਲ ਐਨ ਵਾਲਾ ਤਾਂ ਘਟਿਆ ਗਿਆ। ਹੁਣ ਸਾਡੇ ਕੋਲ ਐਮ ਵਾਲਾ ਦੇਖਣਾ ਵੀ ਕੀ ਹੈ। ਬੱਚੋ ਦੇਖੋ ਐਕਸਪ੍ਰੈਸ਼ਨ 8 ਹੈ, 8 ਦੇ ਵਿੱਚ 5 ਜੋੜੇ, 5 ਦੇ ਵਿੱਚ 10 ਜੋੜੇ, 10 ਦੇ ਵਿੱਚ ਅਸੀਂ 6 ਜੋੜੇ, 6 ਦੇ ਵਿੱਚ ਅਸੀਂ 13 ਜੋੜੇ, ਐਮ ਦੀ ਪੋਜੀਸ਼ਨ ਜੋ ਇੱਥੇ ਆਵੇਗਾ ਸਾਡੇ ਕੋਲ। ਠੀਕ ਹੈ, 13 10 23 23 29 29 13 42, ਤਾਂ 42 ਵਾਲਾ ਆਪਸ਼ਨ ਨੰਬਰ 1 ਦੇ ਵਿੱਚ ਹੈ, ਤਾਂ ਇਸ ਕਰਕੇ ਬੱਚੋ ਇਹਦਾ ਆਪਸ਼ਨ ਨੰਬਰ 1 ਸਹੀ ਉੱਤਰ ਹੈ।